हेलो फ्रेंड, मैं हाँ तुहाडा दोस्त ते होस्ट नरिंदर नूर। सो वेलकम कर दिया तुहाडा फिल्मी फोकस चैनल ते फिल्मी फोकस स्टूडियो विच। ते अज असी तुहानू मिलाने एक खास शख्सियत जिन्हें पंजाबी मां बोली दी सेवा पंजाबी गायकी राही कीती है। सो गल करदे हां जी गोल्डी चौहान जी नाल। गोल्डी जी बहुत बहुत स्वागत है तुहाडा स्टूडियो। थैंक यू नूर साहब, तुसी निमाणे जी नूं इन्ना माण बख्शिया कि तुसी अपने कोल बुलाया है, इस लायक समझिया, मैं तुहाडा दिलों थैंक्स करदा। थैंक यू वेरी मच। बिल्कुल जी बिल्कुल, असी हमेशा ही साडी इह पहल हुंदी है जी, असी जिहड़े गुणां दी खान कलाकार किसी भी खेत्र च ने उन्हां दी इंटरव्यू उन्हां नूं दर्शकां दे रूबरू करवाईए। असी भी माण महसूस करदे आ तुहाडे ते, क्योंकि तुसी भी पंजाबी मां बोली दी बहुत सेवा कीती है। असी जानना चाहवांगे गोल्डी जी तुहाडे शुरुआती दौर बारे, भी शुरुआती दौर च, क्योंकि कलाकारां नूं प्रॉब्लमां शुरुआती दौर च आउंदियां ने। तुहाडा शुरुआती दौर किहो जिहा सी? स्ट्रगल तो हर एक दे लेखे च आउंदी है, किस्मत दे विच हुंदी है। जिन्हां ने बड़े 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 मुकाम हासिल किए वह स्ट्रगल तो बिना नहीं होंगे। मैं स्कूल टाइम तो मैं शौक सीगा गाने का जी, ते पर मैं यही नहीं पता सीगा कि मैं सचमुच ही इस लाइन च आ जाऊँगा। 1993 दे विच मैं 8वीं 9वीं क्लास दे विच सीगा जदों मैं पहली बारी स्टेज ते गीत गाया सी। मैं कितों सीखदा नहीं सीगा, बस मैं वैसे शौक सी गाउण दा। मेरे चाचा जी रणजीत सिंह चौहान जिहड़े कि पंजाबी एग्रीकल्चर यूनिवर्सिटी दे विच सिंगिंग भी करदे सीगे, ते अज दे टाइम दे विच एग्रीकल्चर डिपार्टमेंट ऑफिसर ने, रणजीत सिंह, डॉक्टर रणजीत सिंह चौहान जी। उन्हां तों मैं प्रेरित होया, उन्हां नूं गाउण दा शौक सी, उन्हां नूं देखो देख मैं भी थोड़ा जिहा उस पासे नूं होया, ते उन्हां ने ही मैनूं पहली वारी स्टेज ते खड़ा कीता सी। साडे घर दे विच ही लोहड़ी दा प्रोग्राम सीगा, ते चाचा जी दे घर लड़का होया सी, उन्हां ने लोहड़ी दा प्रोग्राम कीता सी, ते उस प्रोग्राम दे विच मैनूं पहली वारी गाउण दा मौका मिलिया सी। कहिंदा मतलब इह है जी गुड़ती घर चों ही मिली है, ते स्ट्रगल तां हर इक इंसान दे जिद्दां तुसीं कहा वी हिस्से आंदी आंदी है। ते इस सबब किदा फिर यू टर्न आया भी तुसी प्रोफेशनली सिंगिंग च विच आ गए? ਇਹ ਜੇਕਰ ਮੈਂ 1993 ਦੀ ਗੱਲ ਕਰਦਾ ਜੀ, ਉਸ ਤੋਂ ਬਾਅਦ 2-3 ਸਾਲ ਤਾਂ ਕਹਿ ਲਓ ਗੈਪ ਹੀ ਰਿਹਾ ਜੀ, ਕੋਈ ਇੱਦਾਂ ਦਾ ਮੈਂ ਸੋਚਿਆ ਵੀ ਹੈ ਨਹੀਂ। ਪਰ ਮੈਨੂੰ ਉੱਥੇ 1993 ਦੇ ਵਿੱਚ ਹੀ ਮੈਨੂੰ ਇੱਕ ਪਰਸਨ ਮਿਲੇ ਸੀ ਜਿਨ੍ਹਾਂ ਦਾ ਨਾਮ ਸੀ ਅਰਸ਼ੀ ਠੁਆਣੇ ਵਾਲਾ, ਗੀਤਕਾਰ ਸੀ ਉਹ। ਉਹਨਾਂ ਨੇ ਮੈਨੂੰ ਬੁਲਾਇਆ ਅਤੇ ਮੈਨੂੰ ਕਹਿੰਦੇ ਬੇਟਾ ਤੇਰੀ ਆਵਾਜ਼ ਵਿੱਚ ਥੋੜ੍ਹਾ ਜਿਹਾ ਮੈਨੂੰ ਕੁਛ ਲੱਗਦਾ, ਕੁਛ ਅੱਛਾ ਮੈਨੂੰ ਚੰਗਾ ਲੱਗਿਆ ਵੀ ਤੂੰ ਕਿਸੇ ਚੰਗੇ ਉਸਤਾਦ ਕੋਲੋਂ ਸਿੱਖ ਅਤੇ ਸਿੱਖ ਕੇ ਇਸ ਲਾਈਨ 'ਚ ਅੱਗੇ ਆ। ਅਤੇ ਉਹ ਮੈਨੂੰ ਲੈ ਕੇ ਗਏ ਜਮਾਲਪੁਰ ਤੋਂ ਸੀ ਮਾਸਟਰ ਬੋਧਰਾਜ ਅਰੋੜਾ ਜੀ, ਉਹ ਫਿਰ 1996 ਦੇ ਵਿੱਚ ਮੈਨੂੰ ਉਹਨਾਂ ਦੇ ਚਰਨੀ ਲਾਇਆ ਉਹਨਾਂ ਨੇ ਜਾ ਕੇ, ਅਤੇ ਉਹਨਾਂ ਨਾਲ ਫਿਰ ਮੈਂ ਜਿਹੜੀ ਆਪਣਾ ਸਫ਼ਰ ਕੀਤਾ ਸਟਾਰਟ ਮਾਸਟਰ ਬੋਧਰਾਜ ਜੀ ਦੇ ਨਾਲ, ਅਤੇ ਜਿਨ੍ਹਾਂ ਦੇ ਕੋਲ ਰਹਿੰਦਿਆਂ ਮੈਂ ਫਿਰ ਮਿਊਜ਼ਿਕ ਵੱਲ ਨੂੰ ਹੋਇਆ, ਅਤੇ ਮੈਂ ਮਿਊਜ਼ਿਕ ਦੀ MA ਕੀਤੀ। ਅਤੇ MA ਮਿਊਜ਼ਿਕ ਕਰਨ ਤੋਂ ਬਾਅਦ ਜਦੋਂ 2002 ਦੇ ਜਾਂ 3 ਦੇ ਨੇੜੇ ਤੇੜੇ ਦੀ ਗੱਲ ਹੈ ਕਿ ਮਾਸਟਰ ਜੀ ਮੈਨੂੰ ਖੁਦ ਕਹਿੰਦੇ ਸੀ, ਕਹਿੰਦੇ ਇੰਨੇ ਸਾਲ ਹੋ ਗਏ ਤੈਨੂੰ, 6-7 ਸਾਲ ਹੋ ਗਏ ਮੇਰੇ ਕੋਲੋਂ ਸਿੱਖਦੇ ਆ। ਉਹ ਬਲਾਈਂਡ ਸੀ, ਮੈਨੂੰ ਪਿਆਰ ਬਹੁਤ ਕਰਦੇ ਸੀਗੇ। ਉਹਨਾਂ ਨੇ ਮੈਨੂੰ ਇੱਕ ਦਿਨ ਬਿਠਾ ਕੇ ਕਿਹਾ ਕਿ ਕਹਿੰਦੇ ਕਿ ਤੂੰ ਕੁਛ ਆਪਣੀ ਲਾਈਫ ਦੇ ਵਿੱਚ ਕਿਸੇ ਐਸੇ ਬੰਦੇ ਦੇ ਨਾਲ ਜੁੜ ਜਿਹੜਾ ਤੈਨੂੰ ਇਸ ਕਮਰੇ 'ਚੋਂ ਕੱਢ ਕੇ ਦੁਨੀਆ ਦੇ ਰੂਬਰੂ ਕਰੇ। ਤਾਂ ਫਿਰ ਮੇਰਾ ਤਾਂ ਫਿਰ ਵੀ ਕਿਤੇ ਖਿਆਲ ਨਹੀਂ ਗਿਆ, ਪਰ ਮੈਂ ਜਿਹੜੇ ਉਸਤਾਦ ਜੀ ਦਾ ਹੁਣ ਮੈਂ ਜ਼ਿਕਰ ਕਰ ਰਿਹਾ, ਉਸਤਾਦ ਜਨਾਬ ਸੁਰਿੰਦਰ ਛਿੰਦਾ ਜੀ, ਅਦਬ ਦੇ ਨਾਲ ਉਹਨਾਂ ਦਾ ਨਾਮ ਲੈਣਾ ਪੈਂਦਾ, ਬਹੁਤ ਵੱਡੀ ਸ਼ਖਸੀਅਤ ਨੇ। ਤੇ ਉਹਨਾਂ ਨੂੰ ਮੈਂ ਬਚਪਨ ਤੋਂ ਮੈਂ ਉਹਨਾਂ ਦੇ ਗੀਤ ਗਾਉਂਦਾ ਹੁੰਦਾ ਸੀ, ਤੇ ਜਿਉਣਾ ਮੋੜ ਤਾਂ ਮੈਨੂੰ ਉਹ LP ਰਿਕਾਰਡ ਸੀਗਾ, ਉਹ ਵਿਦ ਡਾਇਲੋਗ ਸਾਰਾ ਰਟਿਆ ਪਿਆ ਸੀ। ਕਈ ਸਟੇਜਾਂ ਵੀ ਮੈਂ ਦੇਖੀਆਂ ਜੀ, ਵੀਡੀਓ ਦੇਖੀਆਂ ਨੇ ਤੁਹਾਡੇ ਉਸਤਾਦ ਜੀ ਨਾਲ, ਤੁਸੀਂ ਕਾਮੇਡੀ ਕਰਦੇ ਹੋ, ਬਾਣੀਏ ਦਾ ਰੋਲ, ਹਾਂ ਬਾਣੀਏ ਦਾ ਰੋਲ ਬਾਖੂਬੀ ਨਿਭਾਉਂਦੇ ਹੋ। ਮੈਂ ਸਾਰੇ ਡਾਇਲੋਗ, ਅਸੀਂ ਇਹ ਜ਼ਰੂਰ ਹੀ ਚਾਹਾਂਗੇ ਜੀ ਤੁਸੀਂ ਦਰਸ਼ਕਾਂ ਨੂੰ ਵੀ ਉਹ ਡਾਇਲੋਗ ਜ਼ਰੂਰ ਸੁਣਾਓ। ਜ਼ਰੂਰ ਜੀ ਜ਼ਰੂਰ ਜੀ ਜੀ ਜੀ। ਤੇ ਉਹ ਮੈਨੂੰ ਸਾਰੇ ਜਿਹੜੇ ਡਾਇਲੋਗ ਸੀ ਉਹ ਵਿਦ ਡਾਇਲੋਗ ਸਾਰਾ ਰਿਕਾਰਡ ਹੀ ਯਾਦ ਸੀ। ਉਹ ਸਾਡੇ ਮੁਹੱਲੇ ਦੇ ਵਿੱਚ ਵੀ ਅਗਰ ਕੋਈ ਮੈਨੂੰ ਰੋਕਦਾ ਸੀ ਉਰੇ ਆਓ ਇੱਧਰ ਆ, ਉਹ ਗਾਣਾ ਸੁਣਾ ਜਿਉਣਾ ਮੋੜ ਸੁਣਾ, ਡਾਇਲੋਗ ਸੁਣਾ ਜਿਉਣੇ ਮੋੜ ਦਾ, ਮੈਂ ਇਸ ਗੱਲ ਨੂੰ ਬੜਾ ਆਪਣੇ ਆਪ ਨਾਲ ਜੋੜਿਆ ਜੀ।
ਪਰ ਫਿਰ ਦੇਖੋ ਕੈਸਾ ਸਬੱਬ ਬਣਦਾ, ਕਹਿੰਦੇ ਕੁਦਰਤ ਬਹੁਤ ਵੱਡੀ ਚੀਜ਼ ਹੈ ਨੂਰ ਸਾਹਿਬ। ਬਿਲਕੁਲ ਜੀ ਬਿਲਕੁਲ, ਇੱਕ ਘੁੰਮ ਘੁੰਮਾ ਕੇ ਐਸਾ ਗੇੜਾ ਲਿਆ ਕੇ ਕਿਸੇ ਉਸ ਜਗ੍ਹਾ ਤੇ ਲੈ ਜਾਂਦੀ ਹੈ ਜਿੱਥੇ ਉਹਨੇ ਸਾਡੇ ਲਈ ਇੱਕ ਕਰਮ ਲਿਖਿਆ ਹੁੰਦਾ ਜੀ। ਤਾਂ ਮੈਂ ਜਾਗਰਣ ਵੀ ਕਰਦਾ ਸੀ ਜਗਰਾਤਿਆਂ ਤੇ, ਕਈ ਪਾਰਟੀਆਂ ਦੇ ਨਾਲ ਜਾਂਦਾ ਸੀ ਗਾਉਣ ਦੇ ਲਈ, ਉਦੋਂ ਥੋੜੇ ਜਿਹੇ ਪੈਸੇ ਮਿਲਦੇ ਹੁੰਦੇ ਸੀ, ਚਲੋ ਕਿਸੇ ਜਗਰਾਤੇ ਤੇ ਜਾਏ ਆਉਂਦੇ ਸੀ, ਦੋ ਚਾਰ ਪੇਠਾ ਅੱਧਾ ਘੰਟਾ ਪੌਣਾ ਘੰਟਾ ਮੈਂ ਸਟੇਜ ਤੇ ਲਾਇਆ ਜੀ ਜੀ। ਸਾਡੇ ਨਾਲ ਜਾਂਦਾ ਹੁੰਦਾ ਸੀ ਇੱਕ ਚੰਨਾ ਘੜੇ ਵਾਲਾ ਦੁਗਰੀ ਤੋਂ ਜੀ, ਇੱਕ ਸੀਗਾ ਮੁੰਡਾ ਜਿਹਦੇ ਨਾਲ ਮੈਂ ਜਾਂਦਾ ਸੀ, ਉਹ ਸੀ ਰਾਜੇਸ਼ ਮੁੰਡੀਆਂ, ਉਹਨਾਂ ਦੇ ਗਰੁੱਪ 'ਚ ਵੀ ਮੈਂ ਸੀ। ਉਹ ਚੰਨਾ ਘੜੇ ਵਾਲਾ ਇੱਕ ਦਿਨ ਮੈਨੂੰ ਮਿਲਿਆ, ਮੈਨੂੰ ਕਹਿੰਦਾ ਜੇ ਤੇਰੀ ਇੱਛਾ ਹੈ ਕਿਸੇ ਵਧੀਆ ਪਰਸਨ ਦੇ ਨਾਲ ਜੁੜਨ ਦੀ ਤਾਂ ਮੈਂ ਫਿਰ ਤੈਨੂੰ ਉਸਤਾਦ ਸਾਹਿਬ ਜਨਾਬ ਸੁਰਿੰਦਰ ਛਿੰਦਾ ਜੀ ਨਾਲ ਮਿਲਾਉਂਦਾ। ਵਾਹ ਜੀ ਵਾਹ, ਉਹਨਾਂ ਦੀ ਦਿੱਲੀ ਨੂੰ ਸਲਾਮ ਹੈ ਜੀ। ਉਹਨਾਂ ਦੇ ਦਿੱਲੀ ਤੋਂ ਬਹੁਤ ਸਟਾਰ ਕਲਾਕਾਰ ਨਿਕਲੇ ਨੇ, ਬਹੁਤ ਕਾਮਯਾਬ ਹੋਏ ਨੇ, ਜਿਨ੍ਹਾਂ ਨੇ ਵਰਲਡ ਫੇਮਸ ਨਾਮ ਕਮਾਇਆ। ਕਿਸਮਤ ਆ ਲਿਓ ਜੀ ਤੁਸੀਂ। ਬਾਕੀ ਫਿਰ ਉਹ ਮੈਨੂੰ ਚੰਨੇ ਨੇ ਉਸਤਾਦ ਜੀ ਨਾਲ ਮਿਲਾਉਣਾ ਚਾਹਿਆ। ਤੂੰ ਸੱਚ ਦੱਸਾਂ ਤਾਂ ਮੈਂ 2003 ਤੋਂ ਲੈ ਕੇ 2004 ਆ ਗਿਆ ਸੀ ਜੀ ਉਸ ਦਿੱਲੀ ਦੇ ਗੇੜੇ ਕੱਢਦਿਆਂ ਨੂੰ। ਕੀ ਹਾਲ ਹੈ, ਕਦੇ ਫੋਨ ਕਰਨਾ ਚੰਨੇ ਨੇ, ਅੱਜ ਘਰੇ ਨਹੀਂ, ਅੱਜ ਪ੍ਰੋਗਰਾਮ 'ਤੇ ਗਏ ਹੋਏ ਆ, ਤੂੰ ਦਫ਼ਤਰ ਆ ਜਾਈਂ, ਤੂੰ ਉੱਥੇ ਬਹਿ ਜਾਈ, ਮੈਂ ਉੱਥੇ ਆਊਂਗਾ, ਇੱਦਾਂ ਕਰਕੇ ਬਹੁਤ ਕੁਛ ਚੱਲਦਾ ਰਹਿੰਦਾ ਸੀ। ਚੰਨੇ ਨੇ ਮੈਨੂੰ ਦੱਸਣਾ ਅੱਜ ਉਸਤਾਦ ਜੀ ਆ ਰਹੇ ਆ, ਅੱਜ ਆ ਰਹੇ ਆ, ਅੱਜ ਆ ਰਹੇ, ਅੱਜ ਪੱਕਾ ਆਉਣਗੇ। ਫਿਰ ਮੈਨੂੰ ਉਹ ਦਿਨ ਯਾਦ ਹੈ ਜਦੋਂ ਚੰਨੇ ਨੇ ਮੈਨੂੰ ਇੱਕ ਵਾਰੀ ਕਿਹਾ, ਕਹਿੰਦੇ ਅੱਜ ਉਸਤਾਦ ਜੀ ਨੇ ਆਪ ਕਿਹਾ ਵਾ ਕਿ ਉਹ ਮੁੰਡੇ ਨੂੰ ਲੈ ਕੇ ਦਫ਼ਤਰ ਆ। ਅਤੇ ਅਸੀਂ ਬੱਸ ਸਟੈਂਡ ਜਿਹੜਾ ਦਫ਼ਤਰ ਸੀਗਾ ਧਿਆਨ ਸਿੰਘ ਕੰਪਲੈਕਸ ਦੇ ਵਿੱਚ, ਉਹਦੇ ਵਿੱਚ ਮੈਂ ਉਸ ਦਿਨ ਵੀ, ਦੇਖੋ ਹਾਸੇ ਵਾਲੀ ਗੱਲ ਇਹ ਹੈ ਵੀ ਉਸ ਦਿਨ ਉਸਤਾਦ ਜੀ ਨੇ ਆਪ ਮੈਨੂੰ ਫੋਨ ਕੀਤਾ ਕਿ ਉਹਨੂੰ ਲੈ ਕੇ ਆ ਉੱਥੇ ਮੁੰਡੇ ਨੂੰ, ਉਹਨੂੰ ਚੰਨੇ ਨੂੰ ਕਹਿੰਦੇ। ਉਸ ਦਿਨ ਉੱਥੇ ਮੁੰਡਾ ਇੱਕ ਦਫ਼ਤਰ 'ਚ ਹੁੰਦਾ ਸੀ, ਲੋਈ, ਉਹ ਦਫ਼ਤਰ 'ਚ ਬੈਠਦਾ ਸੀ ਅਤੇ ਉਹਨੇ ਮੈਨੂੰ ਕਿਹਾ, ਕਹਿੰਦੇ ਉਹ ਯਾਰ ਤੂੰ ਰੋਜ਼ ਆਉਂਦਾ ਰਹਿੰਦਾ ਅਤੇ ਅੱਜ ਵੀ ਨਹੀਂ ਆਉਣਾ ਉਹਨਾਂ ਨੇ, ਵੀ ਤੂੰ ਜਾ ਘਰ ਨੂੰ। ਮੈਂ ਕਿਹਾ ਨਹੀਂ, ਅੱਜ ਤਾਂ ਉਹਨਾਂ ਦਾ ਆਪ ਫੋਨ ਆਇਆ ਸੀ, ਮੈਂ ਅੱਜ ਮਿਲ ਕੇ ਜਾਣਾ ਉਹਨਾਂ ਜੀ। ਅਤੇ ਉਹ ਸੀ ਹਜੇ ਗੱਲਾਂ ਹੀ ਕਰਦੇ ਸੀ, ਉਹ ਆਫਿਸ ਦੇ ਵਿੱਚ ਲੈਂਡਲਾਈਨ ਫੋਨ ਹੁੰਦੇ ਆ ਜਿਹੜੇ, ਉਹ ਫੋਨ ਵੱਜਿਆ ਜਦੋਂ ਲੋਈ ਨੇ ਫੋਨ ਚੱਕਿਆ ਅਤੇ ਉੱਧਰੋਂ ਉਸਤਾਦ ਜੀ ਦਾ ਹੀ ਫੋਨ ਸੀ। ਉਹਨਾਂ ਨੇ ਕਿਹਾ, ਕਹਿੰਦੇ ਮੁੰਡਾ ਗੋਲਡੀ ਬੈਠਾ, ਉਹ ਕਹਿੰਦਾ ਬੈਠਾ, ਕਹਿੰਦੇ ਇਹਦੇ ਨਾਲ ਗੱਲ ਕਰਾ। ਮੈਂ ਡਰਦੇ ਡਰਦੇ ਨੇ ਗੱਲ ਕੀਤੀ, ਉਦੋਂ ਹੌਸਲਾ ਹੀ ਨਹੀਂ ਹੁੰਦਾ ਸੀ, ਹਿੰਮਤ ਹੀ ਨਹੀਂ ਪੈਂਦੀ ਸੀ ਉਹਨਾਂ ਦੇ ਨਾਲ ਗੱਲ ਕਰੀਏ। ਮੈਂ ਡਰਦੇ ਡਰਦੇ ਨੇ ਮੈਂ ਕਿਹਾ, ਹਾਂਜੀ ਗੁਰੂ ਜੀ, ਪੈਰੀ ਪਹਿਨਾ ਜੀ। ਅਤੇ ਕਹਿੰਦੇ ਆ ਗਿਆ ਤੂੰ, ਕਹਿੰਦੇ ਯਾਰ ਮੈਂ ਤੈਨੂੰ ਰੋਜ਼ ਕਹਿ ਦਿੰਦਾ ਪਰ ਮੈਂ ਤੈਨੂੰ ਮਿਲਦਾ ਹੈ ਨਹੀਂ, ਇੱਦਾਂ ਕਰ ਤੂੰ ਅੱਜ ਚੰਨੇ ਨੂੰ ਲੈ ਕੇ ਘਰੇ ਆ ਜਾ। ਮੈਂ ਉਸ ਦਿਨ ਫਿਰ ਚੰਨੇ ਨੂੰ ਲੈ ਕੇ, ਉਹ ਘੜੇ ਵਾਲੇ ਮੁੰਡੇ ਨੂੰ ਲੈ ਕੇ, ਮੈਂ ਉਸਤਾਦ ਸਾਹਿਬ ਜਨਾਬ ਸੁਰਿੰਦਰ ਛਿੰਦਾ ਜੀ ਦੇ ਘਰ ਗਿਆ। ਅਤੇ ਉਦੋਂ ਫਿਰ ਮੈਂ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮਿਲਿਆ ਅਤੇ ਕਾਫੀ ਜਾਣੇ ਉੱਥੇ ਬੈਠੇ ਸੀਗੇ ਅਤੇ ਮੈਨੂੰ ਪਤਾ ਨਾ ਲੱਗੇ ਮੈਂ ਕਿਹੜਾ ਕਦੇ ਉਹਨਾਂ ਨੂੰ ਦੇਖਿਆ ਸੀ, ਬਈ ਸੁਰਿੰਦਰ ਛਿੰਦਾ ਜੀ ਕੌਣ ਨੇ। ਉਹ ਮੈਨੂੰ ਸਾਰਿਆਂ ਵੱਲ ਮੈਂ ਨਜ਼ਰ ਘੁਮਾਈ ਵੀ ਇਹਨਾਂ 'ਚ ਉਸਤਾਦ ਸਾਹਿਬ ਕਿਹੜੇ ਨੇ, ਉਹ ਤਕਰੀਬਨ ਤੇ ਕਿਤੇ ਮੈਂ ਸਾਰੇ ਇਕੁਅਲ ਜਿਹੇ ਬੈਠੇ ਸੀ, ਉੱਦਾਂ ਦੀ ਪਰਸਨ ਬੈਠੇ ਸਾਰੇ। ਮੈਂ ਬੜੀ ਨਜ਼ਰ ਨਾਲ ਦੇਖਿਆ, ਮੈਂ ਸਾਰਿਆਂ 'ਚ ਦੇਖਿਆ ਵੀ ਇਹਨਾਂ 'ਚ ਸੁਰਿੰਦਰ ਛਿੰਦਾ ਜੀ ਕੌਣ ਨੇ। ਅਤੇ ਜਦੋਂ ਮੈਂ ਉਹਨਾਂ ਨੂੰ ਦੇਖਿਆ ਨਾ, ਉਹ ਮੈਨੂੰ ਕਹਿੰਦੇ ਉਹ ਆ ਜਾ ਇੱਧਰ ਆ ਜਾ। ਮੈਂ ਫਿਰ ਉਹ ਮੈਂ ਕਿਹਾ ਮੈਂ ਪੈਰੀ ਪੈਂਦਾ ਜੀ, ਮੈਂ ਪੈਰੀ, ਮੈਂ ਥੱਲੇ ਬੈਠ ਗਿਆ ਇੱਧਰ ਜਿਵੇਂ ਆਪਾਂ ਬੈਠੇ ਹਾਂ ਥੱਲੇ। ਉਹ ਕਹਿੰਦੇ ਥੱਲੇ ਨਾ ਬੈਠ, ਉੱਪਰ ਬੈਠ। ਮੈਂ ਕਿਹਾ ਨਹੀਂ, ਮੈਂ ਜੀ ਇੱਥੇ ਹੀ ਬੈਠੂੰਗਾ। ਉਹ ਬਹੁਤ ਖੁਸ਼ ਹੋਏ ਇਸ ਗੱਲ ਤੋਂ ਵੀ ਇਹਨੂੰ ਉਸਤਾਦਾਂ ਦੀ ਕਦਰ ਹੈ ਜੀ। ਅਤੇ ਮੈਨੂੰ ਕਿਉਂਕਿ ਮਾਸਟਰ ਬੋਧਰਾਜ ਜੀ ਨੇ ਜੋ ਅਦਬ ਸਿਖਾਇਆ ਸੀਗਾ ਕਿ ਕਦਰ ਕੀ ਹੁੰਦੀ ਹੈ ਲਾਈਫ ਦੇ ਵਿੱਚ, ਇਬਾਦਤ ਔਰ ਕਦਰ ਦੋ ਚੀਜ਼ਾਂ। ਫਿਰ ਮੈਨੂੰ ਕਹਿੰਦੇ ਕੁਝ ਸੁਣਾ, ਫਿਰ ਮੈਂ ਉਹਨਾਂ ਨੂੰ ਸੁਣਾਇਆ। ਤਾਂ ਉਸ ਦਿਨ ਫਿਰ ਉਹਨਾਂ ਨੇ ਮੈਨੂੰ ਇੱਕ ਯੈਸ ਕੀਤੀ ਸੀ ਕਿ ਤੂੰ ਆ ਜਾ, ਕੋਈ ਗੱਲ ਨਹੀਂ, ਤੇਰੇ ਨਾਲ ਅਸੀਂ ਰਸਮ ਕਰਾਂਗੇ ਉਸਤਾਦੀ ਸ਼ਾਗਿਰਦੀ ਦੀ, ਪਰ ਅੱਜ ਨਹੀਂ ਕਰਾਂਗੇ, ਥੋੜ੍ਹੇ ਦਿਨ ਠਹਿਰ ਕੇ ਤੈਨੂੰ ਅਸੀਂ ਦੱਸਾਂਗੇ ਵੀ ਇਹ ਰਸਮ ਵੀ ਕਿਸੇ ਤਰੀਕੇ ਨਾਲ ਕੀਤੀ ਜਾਂਦੀ ਹੈ। ਬਿਲਕੁਲ ਜੀ ਬਿਲਕੁਲ। ਅਤੇ ਉਹ ਫਿਰ ਥੋੜ੍ਹੇ ਕੁ ਦਿਨਾਂ ਬਾਅਦ ਮੈਨੂੰ, ਦੇਖੋ ਕੈਸੀ ਇੱਕ ਗੱਲ ਹੈ, ਉਸਤਾਦ ਸਾਹਿਬ ਨੇ ਕਿਸੇ ਹੋਰ ਨੂੰ ਕਹਿ ਕੇ ਇੱਕ ਡਿਊਟੀ ਲਵਾਈ ਜੋ ਉਸਤਾਦੀ ਸ਼ਾਗਿਰਦੀ ਦੀਆਂ ਰਸਮਾਂ ਦੇ ਵਿੱਚ ਕੁਝ ਸਮਾਨ ਚਾਹੀਦਾ ਹੁੰਦਾ ਜੀ। ਬਿਲਕੁਲ। ਨੂਰ ਸਾਹਿਬ ਉਸ ਸਮੇਂ ਇੱਦਾਂ ਦਾ ਸਮਾਂ ਸੀ ਕਿ 100-150 ਰੁਪਈਆ ਇਕੱਠਾ ਕਰਨਾ ਵੀ ਮੇਰੇ ਲਈ ਬਹੁਤ ਵੱਡੀ ਗੱਲ ਸੀ, ਉਹ ਤੋਂ 150,000 ਦੇ ਹਿਸਾਬ ਨਾਲ। ਹਾਂ, ਅਤੇ ਮੈਂ ਜਿਹੜਾ ਕੁਛ ਮੈਨੂੰ ਇੱਕ ਲਿਸਟ ਬਣਾ ਕੇ ਦਿੱਤੀ ਗਈ ਸੀ ਕਿ ਉਸਤਾਦੀ ਸ਼ਾਗਿਰਦੀ ਲਈ ਕੀ ਲੋੜੀਂਦਾ ਸਮਾਨ ਆ, ਮੇਰੀ ਇੰਨੀ ਹੈਸੀਅਤ ਨਹੀਂ ਸੀ ਕਿ ਮੈਂ ਉਹਨੂੰ ਇਕੱਠਾ ਕਰ ਸਕਾਂ। ਉਹਦੇ ਲਈ ਵੀ ਮੈਂ ਥੋੜ੍ਹਾ ਜਿਹਾ ਮਹੀਨਾ ਡੇਢ ਮਹੀਨਾ ਭੱਜ ਨੱਠ ਕੀਤੀ, ਪਰ ਫਿਰ ਨਾਨਕ ਦਾ ਬਸ ਉਹ ਜਾਂ ਨਹੀਂ ਕੱਢਦਾ। ਉਹਨਾਂ ਵਰਗਾ ਗਾਉਣਾ, ਉਹਨਾਂ ਵਰਗਾ ਗਾਣੇ ਨੂੰ ਨਿਭਾਉਣਾ, ਇਹ ਕਿਸੇ ਆਮ ਬੰਦੇ ਦੇ ਬਸ ਦੀ ਰੋਗ ਨਹੀਂ। ਅਤੇ ਮੈਨੂੰ ਉਹਨਾਂ ਦਾ ਜਿਹੜਾ ਉੱਚਾ ਦਰ ਬਾਬੇ ਨਾਨਕ ਦਾ ਜਿਹੜਾ ਸ਼ੇਰ ਹੈ,
ਉਹ ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਸ਼ੇਰ ਗਾਉਂਦੇ ਸੀ ਨਾ ਤਾਂ ਮੈਂ ਇੱਥੋਂ ਦਿਲ 'ਚ ਜਾਂਦੀ ਸੀ ਸਿੱਧੀ ਆਵਾਜ਼ ਬਈ ਯਾਰ ਵਾਕਈ ਇਹਨੂੰ ਕਹਿੰਦੇ ਆ ਗਾਇਕੀ ਕੁਛ ਅਜਿਹਾ ਹੀ ਦਰਸ਼ਕਾਂ ਦੇ ਵੀ ਰੂਬਰੂ ਕਰੋ ਜੀ ਤਾਂ ਜੋ ਉਹਨਾਂ ਨੂੰ ਵੀ ਅਹਿਸਾਸ ਹੋਵੇ ਵੀ ਵਾਕਈ ਉਸਤਾਦ ਸੁਰਿੰਦਰ ਉਹ ਜਦੋਂ ਸ਼ੁਰੂ ਕਰਦੇ ਸੀ ਨਾ ਮੈਂ ਲਾਈਨਾਂ ਦੋ ਹੀ ਕਹੂੰਗਾ ਸਰ ਬਸ ਉਹ ਸ਼ੇਰ ਦੀਆਂ ਮੂਲੀਆਂ ਮੈਨੂੰ ਜੋ ਵਧੀਆ ਲੱਗਦੀਆਂ ਜੋ ਮੇਰੇ ਦਿਲ ਨੂੰ ਛੂੰਦੀਆਂ ਨੇ ਕਹਿੰਦੇ ਹਮ ਪਾਰਕ ਤੋਂ ਸਰਣਾਏ ਜਿਓ ਪ੍ਰਭ ਆਪੇ ਪੈਜਰ ਖਾਏ ਜਿਓ ਪ੍ਰਭ ਆਪੇ ਪੈਜਰ ਖਾਏ ਜਿਓ ਬਸ ਇੰਨੀ ਕੁ ਗੱਲ ਕਰਕੇ ਉਹ ਜਾਨ ਕੱਢ ਦਿੰਦੇ ਸੀ ਮੈਂ ਬਹੁਤ ਕੀਲਿਆ ਜਾਂਦਾ ਉਹਨਾਂ ਦੇ ਇਕੱਲੇ ਇਕੱਲੇ ਗੀਤ ਤੋਂ ਬਹੁਤ ਸਟੇਜਾਂ ਉਹਨਾਂ ਨਾਲ ਸਾਰਾ 20 ਸਾਲ ਉਹਨਾਂ ਦੇ ਨਾਲ ਰਿਹਾ ਜੀ ਜੀ 20 ਸਾਲ ਤੁਸੀਂ ਉਹਨਾਂ ਦੀ ਸੇਵਾ ਕੀਤੀ ਹੈ ਪਰ ਪਰਮਾਤਮਾ ਨੇ ਦੇਖੋ ਕੁਦਰਤ ਹੁਣ ਲਾਸਟ ਸਮੇਂ 'ਚ ਵੀ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਉਹ ਵੀ ਤੁਹਾਡੇ ਹਿੱਸੇ ਆਇਆ ਬਿਲਕੁਲ ਜੀ ਬਿਲਕੁਲ ਬਿਲਕੁਲ ਉਹਨਾਂ ਦੇ ਅੰਤ ਸਮੇਂ ਦੇ ਵਿੱਚ ਤੁਸੀਂ ਕਾਫੀ ਉਹਨਾਂ ਦੀ ਸੇਵਾ ਕੀਤੀ ਹਾਂਜੀ ਜੀ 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 ਬੜਾ ਮਾਣ ਹੈ ਜੀ ਇਹੋ ਜਿਹੇ ਸ਼ਾਗਿਰਦਾਂ ਦੇ ਉੱਤੇ ਬਸ ਮੈਂ ਹੁਣ ਉਸ ਵਕਤ ਦੀ ਗੱਲ ਕਰਾਂ ਜਿਹੜਾ ਲਾਸਟ ਦੌਰ ਜੋ ਉਹਨਾਂ ਦੇ ਨਾਲ ਗੁਜ਼ਰਿਆ ਜੀ ਉਹ ਬੜਾ ਇੱਕ ਐਸਾ ਦੌਰ ਸੀ ਕਿ ਜਦੋਂ ਆਪਾਂ ਉਸ ਦੌਰ ਦੀ ਗੱਲ ਕਰਦੇ ਹਾਂ ਜੋ ਉਸ ਸਮੇਂ ਦੇ ਵਿੱਚ ਚਲੇ ਜਾਂਦੇ ਹਾਂ ਤਾਂ ਬਦੋ ਬਦੀ ਮਨ ਭਰਦਾ ਕਿ ਯਾਰ ਉਹ ਕੈਸਾ ਵਕਤ ਸੀਗਾ ਜਿਹਦੇ ਵਿੱਚੋਂ ਆਪਾਂ ਲੰਘੇ ਹਾਂ ਮੈਂ ਤਾਂ ਹਰ ਰੋਜ਼ ਉਹਨਾਂ ਦੇ ਸਿਰਹਾਣੇ ਬੈਠ ਕੇ ਪਰਮਾਤਮਾ ਨੂੰ ਇਹੀ ਦੁਆ ਕਰਦਾ ਸੀ ਕਿ ਪਰਮਾਤਮਾ ਇਹਨਾਂ ਨੂੰ ਰਾਜ਼ੀ ਕਰ ਦੇ ਇਹਨਾਂ ਦੀ ਹਾਲੇ ਸਾਨੂੰ ਬਹੁਤ ਦੁਆਵਾਂ ਸੀ ਜੀ ਬਹੁਤ ਦੁਨੀਆ ਨੇ ਬਹੁਤ ਦੁਆਵਾਂ ਕੀਤੀਆਂ ਔਰ ਬਹੁਤ ਦੁਨੀਆ ਦੇ ਵਿੱਚੋਂ ਮੇਰੇ ਫੋਨ ਦੇ ਉੱਤੇ ਇੰਨੀਆਂ ਕੁ ਕਾਲਸ ਆਉਂਦੀਆਂ ਸੀਗੀਆਂ ਇੰਨੇ ਕਾਲਸ ਆਉਂਦੀਆਂ ਸੀਗੀਆਂ ਹੁਣ ਕਿੱਦਾਂ ਨੇ ਭਾਜੀ ਕਿੱਦਾਂ ਨੇ ਉਸਤਾਦ ਜੀ ਕਿੱਦਾਂ ਨੇ ਛਿੰਦਾ ਜੀ ਕਿੱਦਾਂ ਨੇ ਮੈਂ ਹਰ ਬੰਦੇ ਨੂੰ ਅਟੈਂਡ ਵੀ ਕੀਤਾ ਆ ਹਰ ਬੰਦੇ ਨਾਲ ਗੱਲਬਾਤ ਕੀਤੀ ਜੀ ਤੇ ਮੈਂ ਹਰ ਬੰਦੇ ਨੂੰ ਦੱਸੀ ਉਹਨਾਂ ਦੀ ਖਬਰ ਕਿ ਕਿੱਦਾਂ ਨੇ ਹੁਣ ਤਬੀਅਤ ਕਿੱਦਾਂ ਆ ਦੂਰੋਂ ਦੂਰੋਂ ਕਾਲਸ ਸਾਰੀਆਂ ਅਟੈਂਡ ਕੀਤੀਆਂ ਜਦੋਂ ਉਹਨਾਂ ਦੇ ਕੋਲ ਜਾਂਦਾ ਸੀ ਨਾ ਨੂਰ ਸਾਹਿਬ ਮੇਰਾ ਮਨ ਬਹੁਤ ਭਰਦਾ ਸੀਗਾ ਯਾਰ ਬਹੁਤ ਉਹਨਾਂ ਦੀ ਕੰਡੀਸ਼ਨ ਬਹੁਤ ਖਰਾਬ ਸੀ ਦਿਨ ਪਰ ਦਿਨ ਖਰਾਬ ਹੁੰਦੀ ਜਾ ਰਹੀ ਸੀ ਕੰਡੀਸ਼ਨ ਬਸ ਕੁਦਰਤ ਨੂੰ ਜੋ ਮਨਜ਼ੂਰ ਸੀ ਆਖਰ ਤਾਂ ਗੁਰੂ ਜੀ ਆਪ ਹੀ ਕਹਿ ਦਿੰਦੇ ਸੀ ਅਤੇ ਵੀ ਆਖਰ ਉਹੀ ਹੋਣਾ ਜੋ ਉਹਨੂੰ ਮਨਜ਼ੂਰ ਹੈ ਫਿਰ ਉਹਨਾਂ ਨੂੰ ਉਹਨਾਂ ਦੀ ਲਿਖਤ ਜਿਹੜੀ ਹੋਈ ਹੋਈ ਸੀ ਜਿਸ ਤਰ੍ਹਾਂ ਦੀ ਵੀ ਇੰਨੀ ਤਰੀਕ ਤੱਕ ਉਹਨਾਂ ਦੇ ਸਾਹ ਨੇ ਜਿਹੜੇ ਇਸ ਤਰ੍ਹਾਂ ਚੱਲਣੇ ਆ ਅਤੇ ਉਹਨਾਂ ਦੇ ਲਾਸਟ 26 ਤਰੀਕ ਨੂੰ ਜਿਹੜਾ ਉਹਨਾਂ ਦੇ ਸਾਹ ਪੂਰੇ ਹੋਏ ਅਤੇ ਸਾਨੂੰ ਸਾਰਿਆਂ ਨੂੰ ਇਸ ਭਰੀ ਮਹਿਫਲ ਦੇ ਵਿੱਚ ਛੱਡ ਕੇ ਆਪ ਅਲੋਪ ਹੋ ਗਏ ਅਤੇ ਉਹਨਾਂ ਦੀਆਂ ਯਾਦਾਂ ਜਿਹੜੀਆਂ ਸਦਾ ਹੀ ਸਾਡੇ ਨਾਲ ਰਹਿਣਗੀਆਂ ਔਰ ਸਦਾ ਹੀ ਉਹਨਾਂ ਨੂੰ ਸਲਾਮ ਹੈ ਉਹ ਸਦੀ ਦੇ ਗਾਇਕ ਸੀ ਜੀ ਉਹਨਾਂ ਨੂੰ ਉਹਨਾਂ ਨੇ ਅਮਰ ਰਹਿਣਾ ਸੁਰਿੰਦਰ ਛਿੰਦਾ ਜੀ ਇੱਕ ਅਜਿਹੀ ਆਵਾਜ਼ ਸੀ ਜਿਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ ਹਮੇਸ਼ਾ ਦਿਲਾਂ 'ਚ ਹੀ ਵਸੂਗੀ ਜਿੱਦਾਂ ਕਹਿੰਦੇ ਆ ਉਹ ਗਾਇਕੀ ਦਾ ਇੱਕ ਥੰਮ ਸੀਗੇ ਹਾਂਜੀ ਹਾਂਜੀ ਚਲਦੀ ਫਿਰਦੀ ਜਿਹਨੂੰ ਯੂਨੀਵਰਸਿਟੀ ਕਹਿ ਸਕਦੇ ਬਿਲਕੁਲ ਚਲਦੀ ਫਿਰਦੀ ਯੂਨੀਵਰਸਿਟੀ ਤੇ ਉਹ ਥੰਮ ਸਾਡੇ ਵਾਸਤੇ ਗਿਰ ਗਿਆ ਸਾਡੇ ਹਨਾ ਚਲੋ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਸੋ ਗੋਲੀ ਜੀ ਕੋਈ ਗੀਤ ਉਸਤਾਦ ਜੀ ਦਾ ਦੋ ਬੋਲ ਸਰੋਤਿਆਂ ਲਈ ਹੁਣ ਕਿਹੜੇ ਗੀਤਾਂ ਚੋਂ ਛਾਂਟੀ ਕਰਕੇ ਕੀ ਸੁਣਾਈਏ ਕੁਝ ਸਮਝ ਨਹੀਂ ਕੋਈ ਵੀ ਉਹਨਾਂ ਦੇ ਇੰਨੇ ਗੀਤ ਉਹਨਾਂ ਦਾ ਜਿਉਣਾ ਮੋੜ ਕਾਫੀ ਹਿੱਟ ਰਿਹਾ ਟਰੱਕ ਹਿੱਟ ਰਿਹਾ ਮੈਂ ਹਿੱਟ ਲਿਸਟਾਂ ਦਾ ਬਹੁਤ ਨੇ ਪਰ ਇਹਨਾਂ ਗੀਤਾਂ ਦੇ ਵਿੱਚੋਂ ਕੋਈ ਵੀ ਕਿਸੇ ਗੀਤ ਦੇ ਦੋ ਬੋਲ ਜ਼ਰੂਰ ਜ਼ਰੂਰ ਸੁਣਾਓ ਇੱਕ ਉਹਨਾਂ ਦਾ ਗੀਤ ਸੀਗਾ ਉਹ ਤਾਰਾ ਰੋਂਦੀ ਤੇ ਕੁਰਲਾਉਂਦੀ ਹਿੱਕ ਨਾਲ ਲਾਸ਼ ਪੁੱਤਰ ਦੀ ਲਾਉਂਦੀ ਤਾਰਾ ਰੋਂਦੀ ਤੇ ਕੁਰਲਾਉਂਦੀ ਹਿੱਕ ਨਾਲ ਲਾਸ਼ ਪੁੱਤਰ ਦੀ ਲਾਉਂਦੀ ਫਿਰਦੀ ਰੱਬ ਦਾ ਨਾਮ ਤੇ ਆਉਂਦੀ ਮੈਂ ਇੱਕ ਅਰਜ ਸੁਣਾਉਣੀ ਆਂ ਦੇ ਦਿਓ ਇੱਕ ਟਕਾ ਮੈਂ ਪੁੱਤ ਦੀ ਲਾਸ਼ ਦਬਾਉਣੀ ਆਂ ਦੇ ਦਿਓ ਇੱਕ ਟਕਾ ਮੈਂ ਪੁੱਤ ਦੀ ਲਾਸ਼ ਦਬਾਉਣੀ ਆਂ ਬਹੁਤ ਦਰਦ ਵਾਲੇ ਗੀਤ ਸੀ ਵਾਕਈ ਅਜਿਹੀਆਂ ਚੀਜ਼ਾਂ ਜਿਵੇਂ ਅੱਜ ਕੱਲ ਦੀ ਗਾਇਕੀ ਹੈ ਉਹਦੇ ਵਿੱਚ ਕੁਛ ਸੰਦੇਸ਼ ਨਹੀਂ ਹੁੰਦਾ ਨਹੀਂ ਦੇਖੋ ਜੀ ਕੀ ਕਹਿਣਾ ਚਾਹੁੰਗੇ ਇਹ ਮੈਂ ਤਾਂ ਇਹ ਕਹੂੰਗਾ ਕਿ ਜਿਹੜਾ ਸੁਨਹਿਰੀ ਯੁੱਗ ਸੀ ਨਾ ਗਾਇਕੀ ਦਾ ਉਹ ਇੱਥੇ ਐਂਡ ਹੋ ਗਿਆ ਬੀਤ ਗਿਆ ਬੀਤ ਚੁੱਕਿਆ ਜੀ ਉਹ ਸਮਾਂ
ਉਹ ਕਦੇ ਵਾਪਸ ਨਹੀਂ ਆ ਸਕਦਾ। ਕੁਛ ਉਮੀਦ ਸੀ ਜਦੋਂ ਕੁਲਦੀਪ ਮਾਨਕ ਸਾਹਿਬ ਦੁਨੀਆ ਤੋਂ ਗਏ ਨੇ, ਉਦੋਂ ਵੀ ਹਜੇ ਕੁਛ ਉਮੀਦ ਸੀ ਵੀ ਹਜੇ ਦੋ ਥੰਮ ਐਸੇ ਬੈਠੇ ਨੇ, ਬਾਪੂ ਜੀ ਦੇਵ ਤਰੀਕਿਆਂ ਵਾਲੇ ਤੇ ਉਸਤਾਦ ਸਾਹਿਬ ਜਨਾਬ ਸੁਰਿੰਦਰ ਛਿੰਦਾ ਜੀ ਵੀ ਹਜੇ ਬੈਠੇ ਨੇ ਦੁਨੀਆ ਤੇ, ਕੋਈ ਗੱਲ ਨੀ, ਇਹਨਾਂ ਨੇ ਸਾਂਭਿਆ ਹੈ ਵਿਰਸੇ ਨੂੰ ਵੀ ਕਲਮ ਤੇ ਆਵਾਜ਼ ਹਜੇ। ਬਿਲਕੁਲ, ਉਸ ਤੋਂ ਬਾਅਦ ਝਟਕਾ ਲੱਗਿਆ ਜਦੋਂ ਬਾਪੂ ਜੀ ਦੇਵ ਤਰੀਕਿਆਂ ਵਾਲੇ ਗਏ, ਉਹ ਵੱਡਾ ਝਟਕਾ ਲੱਗਿਆ ਵੀ ਕਲਮ ਚਲੀ ਗਈ ਦੁਨੀਆ ਤੋਂ, ਜਿਹਨੇ ਉਹ ਉਹਨਾਂ ਨੇ ਬਾਪੂ ਜੀ ਨੇ ਕੋਈ ਕਿੱਸਾ ਨੀ ਛੱਡਿਆ, ਕੋਈ ਗਾਥਾ ਨੀ ਛੱਡੀ। ਮੈਂ ਕਹਿੰਦਾ ਜੇ ਬਾਪੂ ਜੀ ਦੇਵ ਤਰੀਕਿਆਂ ਵਾਲੇ ਲਿਖਦੇ ਹੀ ਨਾ ਤਾਂ ਸਾਨੂੰ ਕਿਸੇ ਨੂੰ ਇਹੀ ਨਹੀਂ ਪਤਾ ਹੋਣਾ ਸੀ ਮਿਰਜ਼ਾ ਕੌਣ ਸੀ, ਹੀਰ ਕੌਣ ਸੀ, ਸੱਸੀ ਕੌਣ ਸੀ, ਪੁੰਨੂ ਕੌਣ ਸੀ, ਠੀਕ ਹੈ। ਤੇ ਸਾਨੂੰ ਕਿਸੇ ਨੂੰ ਕੁਛ ਨਹੀਂ ਪਤਾ ਹੋਣਾ ਸੀ ਇਹਨਾਂ ਚੀਜ਼ਾਂ ਬਾਰੇ, ਬਿਲਕੁਲ ਉਹਨਾਂ ਦੇ ਗੀਤਾਂ ਸਾਨੂੰ ਇੱਥੋਂ ਤੱਕ ਨਹੀਂ ਪਤਾ ਹੋਣਾ ਸੀ ਕਿ ਜਿਉਣਾ ਮੌੜ ਕੌਣ ਸੀ। ਬਿਲਕੁਲ ਉਹਨਾਂ ਦੇ ਗੀਤਾਂ ਚੋਂ ਹੀ ਇਹ ਪੁਰਾਣਾ ਵੀ ਸੱਚ ਹੈ। ਬਾਪੂ ਜੀ ਨੇ ਐਸੇ ਐਸੇ ਵਿਸ਼ੇ ਸਰਚ ਕੀਤੇ, ਐਸੀ ਐਸੀ ਚੀਜ਼ਾਂ ਲੱਭੀਆਂ, ਐਸਾ ਐਸਾ ਕੁਛ ਉਹਨਾਂ ਨੇ ਲਿਖਿਆ ਜੋ ਕੁਲਦੀਪ ਮਾਨਕ ਸਾਹਿਬ ਨੇ ਗਾਇਆ ਔਰ ਉਸਤਾਦ ਜੀ ਸੁਰਿੰਦਰ ਛਿੰਦਾ ਜੀ ਨੇ ਗਾਇਆ। ਔਰ ਇਹ ਤਾਂ ਗੱਲ ਬਿਲਕੁਲ ਸੱਚ ਆ ਕਿ ਜੇ ਉਸਤਾਦ ਜੀ ਜਿਉਣਾ ਮੌੜ ਨੂੰ ਨਾ ਗਾਉਂਦੇ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਸੀ ਜਿਉਣਾ ਮੌੜ ਕੌਣ ਆ। ਬਿਲਕੁਲ, ਉਹਨਾਂ ਨੂੰ ਜਿਉਣਾ ਮੌੜ ਨੂੰ ਦੁਬਾਰਾ ਜਿਉਂਦਾ ਕੀਤਾ ਜਿਹੜਾ ਉਸਤਾਦ ਸਾਹਿਬ ਜਨਾਬ ਸੁਰਿੰਦਰ ਛਿੰਦਾ ਜੀ ਨੇ ਕੀਤਾ। ਹੁਣ ਤੱਕ ਉਹਨਾਂ ਦਾ ਨਾਮ ਨਹੀਂ ਭੁੱਲਣ ਦਿੱਤਾ ਜੀ ਜਿਉਣਾ ਮੌੜ ਨੂੰ, ਇੱਕ ਪਹਿਚਾਨ, ਇੱਕ ਠੱਪਾ ਜਿਹਨੂੰ ਕਹਿੰਦੇ ਜਿਉਣਾ ਮੌੜ ਦਾ ਲੱਗ ਜਿਉਣਾ ਮੌੜ। ਉਹ ਜਦੋਂ ਕਿਸੇ ਪ੍ਰੋਗਰਾਮ ਤੇ ਵੀ ਜਾਂਦੇ ਸੀਗੇ ਤੇ ਉਹ ਕੁਦਰਤੀ ਵੀ ਉਹਨਾਂ ਦੇ ਵਿੱਚ ਜਿਉਣਾ ਮੌੜ ਹੀ ਆ ਜਾਂਦਾ ਸੀ, ਉਹ ਕੁਦਰਤੀ ਜਦੋਂ ਚਾਦਰਾ ਕੁੜਤਾ। ਔਰ ਇਹ ਵੀ ਗੱਲ ਵੱਡੀ ਗੱਲ ਆ ਨੂਰ ਸਾਹਿਬ ਕਿ ਜਿਹੜਾ ਚਾਦਰਾ ਕੁੜਤਾ ਪਾਇਆ ਉਸਤਾਦ ਸਾਹਿਬ ਦੇ ਫੱਬ ਦਾ ਸੀ ਨਾ, ਉਹ ਕਿਸੇ ਦੇ ਵੀ ਅਸਲ ਵਿੱਚ ਚਾਦਰਾ ਕੁੜਤਾ ਜੱਚਦਾ ਹੀ ਉਹਨਾਂ ਦੇ ਸੀ, ਬਾਕੀ ਤਾਂ ਸਾਡੇ ਵਰਗੇ ਆ ਦੇਖ ਲਓ ਮੇਰੇ ਚਾਦਰਾ ਕੁੜਤਾ ਲਾ ਦੋ ਤੁਸੀਂ ਆਪੇ ਹਿਸਾਬ ਲਾ ਲਓ ਕਿਹੋ ਜਿਹਾ ਲੱਗੂਗਾ, ਆਪਣੇ ਆਪ ਨੂੰ ਕਹਿ ਕੇ ਬਿਲਕੁਲ ਜੀ ਨਹੀਂ। ਸਾਨੂੰ ਤਾਂ ਉਹ ਫੱਬਣੀਆਂ ਨੀ ਚੀਜ਼ਾਂ ਜੋ ਉਹਨਾਂ ਨੂੰ ਫੱਬਦੀਆਂ ਸੀ, ਉਹਨਾਂ ਦਾ ਚਿਹਰੇ ਦਾ ਰੋਹਬ ਸੀ ਜਿਹੜਾ ਉਹਨਾਂ ਦਾ, ਇੱਕ ਸਰੀਰ ਦਾ ਇੱਕ ਜੋ ਬਣਤਰ ਸੀ ਉਹਨਾਂ ਦੀ ਕੁਦਰਤੀ ਤੌਰ ਤੇ ਇੱਦਾਂ ਦੀ ਸੀ ਕਿ ਕੱਪੜਾ ਐਸਾ ਫੱਬਦਾ ਸੀ ਉਹਨਾਂ ਦੇ। ਉਹ ਮੈਨੂੰ ਇੱਕ ਬੰਦੇ ਨੇ ਗੱਲ ਕਹੀ, ਉਹ ਕਹਿੰਦਾ ਯਾਰ ਇਹ ਇਹ ਤੇ ਸਫਾਰੀ ਸੂਟ ਪਾਇਆ ਇਹਨਾਂ ਨੇ ਹੈ ਨਾ ਸਟੇਜ ਤੇ, ਤੇ ਇਹ ਕੀ ਗਾਉਣਗੇ ਅੱਜ? ਮੈਂ ਕਿਹਾ ਭਰਾਵਾ ਇਹ ਜਿਹੜੇ ਮਰਜ਼ੀ ਸੂਟ ਚ ਹੋਣ ਤੁਸੀਂ ਜੋ ਮਰਜ਼ੀ ਸੁਣੋ ਅੰਦਰੋਂ ਉਹੀ ਨੇ, ਅੰਦਰੋਂ ਇਹ ਕੱਪੜਿਆਂ ਤੋਂ ਨੀ, ਮੈਂ ਕਿਹਾ ਅੰਦਰੋਂ ਉਹੀ ਨੇ, ਇਹ ਅੰਦਰੋਂ ਉਹੀ ਸੁਰਿੰਦਰ ਛਿੰਦਾ ਜੀ ਨੇ ਜਿਹਨਾਂ ਨੂੰ ਇਹਨਾਂ ਤੋਂ ਚਾਹੇ ਤੁਸੀਂ ਸਫਾਰੀ ਸੂਟ ਚ ਕਲੀਆਂ ਸੁਣ ਲਓ, ਚਾਹੇ ਕਿੱਸੇ ਸੁਣ ਲਓ, ਚਾਹੇ ਗਾਥਾਵਾਂ ਸੁਣ ਲਓ, ਚਾਹੇ ਤੁਸੀਂ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ ਬਾਬਿਆਂ ਦੇ ਚੱਲ ਚੱਲੀ, ਚਾਹੇ ਤੁਸੀਂ ਇਹ ਸੁਣ ਲਓ। ਕਹਿੰਦੇ ਚਲੋ ਇਹ ਵੀ ਵਧੀਆ ਗੱਲ ਆ। ਤੇ ਇੱਕ ਵਾਰੀ ਮੈਨੂੰ ਯਾਦ ਹੈ ਇੱਥੇ ਚਮਕੀਲਾ ਜੀ ਦੇ ਮੇਲੇ ਦੇ ਉੱਤੇ ਮੈਂ ਉਸਤਾਦ ਜੀ ਨਾਲ ਇੱਦਾਂ ਬੈਠਾ ਸੀ, ਬਲਬੀਰ ਬੋਪਾ ਰਾਏ ਵਾਲੇ ਜੀ ਤੇ ਉਹ ਸਟੇਜ ਤੇ ਗਾ ਰਹੇ ਸੀ, ਉਹ ਵੀ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨਾਲ ਵੀ ਆਪਣਾ ਬਹੁਤ ਪਿਆਰ ਹੈ ਜੀ। ਤੇ ਉਹਨਾਂ ਨੇ ਸਟੇਜ ਦੇ ਉੱਤੇ ਅਨਾਊਂਸ ਕੀਤਾ, ਕਹਿੰਦੇ ਸਾਹਮਣੇ ਸਾਡੇ ਸਾਡੇ ਉਸਤਾਦ ਲੋਕ ਬੈਠੇ ਨੇ ਸੁਰਿੰਦਰ ਛਿੰਦਾ ਜੀ ਜਿਨ੍ਹਾਂ ਨੇ ਕਿੱਸੇ ਤੇ ਕਲੀਆਂ ਗਾਈਆਂ। ਕਹਿੰਦੇ ਅੱਜ ਦੇ ਸਿੰਗਰਾਂ ਨੂੰ ਤਾਂ ਪਤਾ ਹੀ ਨਹੀਂ ਕਿ ਕਲੀ ਹੁੰਦੀ ਕੀ ਆ, ਇਹ ਬਲਬੀਰ ਜੀ ਕਹਿ ਰਹੇ ਆ। ਤੇ ਉਹ ਕਹਿੰਦੇ ਵੀ ਜੇ ਕੋਈ ਮੈਨੂੰ ਕਹਿ ਦੇਵੇ ਬਈ ਵੀ ਬਲਬੀਰ ਤੂੰ ਕਲੀ ਸੁਣਾ, ਕਹਿੰਦੇ ਮੈਂ ਉਹਨਾਂ ਨੂੰ ਇਹ ਕਹੂੰਗਾ ਵੀ ਕਲੀ ਮੇਰੇ ਤੋਂ ਗਾ ਨਹੀਂ ਹੋਣੀ, ਕਲੀ ਮੇਰੇ ਤੋਂ ਤਾਂ ਕਰਾ ਲਓ ਜੇ ਕਰਾਉਣੀ ਹੈ, ਮੈਂ ਕਲੀ ਕਰ ਦੂੰਗਾ, ਘਰੇ ਕਰਾਉਣੀ ਕਰਾ ਲਓ, ਪਰ ਕਲੀ ਮੈਂ ਗਾ ਨਹੀਂ ਸਕਦਾ। ਉਹਨਾਂ ਨੇ ਸਟੇਜ ਦੇ ਉੱਤੇ ਗੱਲ, ਉਸਤਾਦ ਜੀ ਹੱਸ ਪਏ, ਕਹਿੰਦੇ ਉਹਨਾਂ ਨੇ ਉਸਤਾਦ ਜੀ ਨੇ ਹੱਥ ਜੋੜ ਕੇ ਉਹਨੂੰ ਨਮਨ ਕੀਤਾ, ਕਹਿੰਦੇ ਵੀ ਜਿਉਂਦੇ ਰਹੋ, ਆਸ਼ੀਰਵਾਦ ਤੁਹਾਨੂੰ ਦਿੱਤਾ ਉਹਨਾਂ ਨੇ। ਉਸਤਾਦ ਜੀ ਬੜੇ ਖੁਸ਼ ਮਿਜ਼ਾਜ ਸੀ, ਉਹਨਾਂ ਦੇ ਨਾਮ ਨਾਲ ਸਾਡੀ ਬੜੀ ਜ਼ਿੰਦਗੀ ਸੀਗੀ। ਅਜੇ ਅੱਜ ਉਹ ਸਾਡੇ ਵਿੱਚ ਨਹੀਂ ਹੈਗੇ ਤਾਂ ਸਾਨੂੰ ਕਮੀ ਮਹਿਸੂਸ ਹੋ ਰਹੀ ਹੈ ਉਹਨਾਂ ਦੀ, ਬਹੁਤ ਜ਼ਿਆਦਾ, ਬਹੁਤ ਵੱਡੀ ਕਹਿ ਲਓ ਕਿ ਬਹੁਤ ਵੱਡਾ ਘਾਟਾ ਪੈ ਗਿਆ ਸਾਨੂੰ ਜ਼ਿੰਦਗੀ ਦਾ, ਜਿਹੜਾ ਸਾਰੀ ਉਮਰ ਨਹੀਂ ਪੂਰਾ ਹੋ ਸਕਦਾ। ਬਿਲਕੁਲ ਜੀ ਬਿਲਕੁਲ। ਗੋਲੀ ਜੀ ਇੱਕ ਅਸੀਂ ਤੁਹਾਡਾ ਗੀਤ ਸੁਣਿਆ ਸੀਗਾ ਜਿਹੜਾ ਤੁਸੀਂ ਉਸਤਾਦ ਜੀ ਨਾਲ ਡਿਊਟ ਗਾਇਆ ਸੀ। ਹਾਂਜੀ ਹਾਂਜੀ, ਬਹੁਤ ਸੱਸ ਨੂੰ ਵਾਲਾ ਜੀ ਜੀ ਜੀ, ਬਹੁਤ ਪਿਆਰ ਮਿਲਿਆ ਦਰਸ਼ਕਾਂ ਦਾ ਉਹ ਗੀਤ ਨੂੰ ਵੀ। ਸੋ ਨਵੇਂ ਗੀਤ ਦੀ ਤੁਸੀਂ ਕਹਿੰਦੇ ਸੀ ਤਿਆਰੀ ਚੱਲ ਰਹੀ ਹੈ ਹਨਾ? ਹਾਂਜੀ। ਤੇ ਹੁਣ ਚਲੋ ਉਸਤਾਦ ਜੀ ਤਾਂ ਚੱਲੇ ਗਏ ਪਰ ਉਹਨਾਂ ਦਾ ਆਸ਼ੀਰਵਾਦ ਤੁਹਾਡੇ ਨਾਲ ਸਦਾ ਹੀ ਨਾਲ ਰਹਿਣਾ। ਜੀ ਜੀ ਜੀ, ਦਰਸ਼ਕ ਵੀ ਤੁਹਾਨੂੰ ਪਿਆਰ ਕਰਦੇ ਨੇ, ਉਦਾਂ ਹੀ ਪਿਆਰ ਦੇਣਗੇ। ਤੇ ਹੁਣ ਦਰਸ਼ਕਾਂ ਲਈ ਨਵਾਂ ਕੀ ਕਰ ਰਹੇ ਹੋ ਤੁਸੀਂ? ਦੇਖੋ ਜੀ, ਪਹਿਲਾਂ ਤਾਂ ਉਸ ਸਦਮੇ ਚੋਂ ਨਿਕਲਣ ਲਈ ਬਹੁਤ ਜਦੋ ਜਹਿਦ ਕਰਨੀ ਪੈ ਰਹੀ ਹੈ ਨੂਰ ਸਾਹਿਬ। ਜੀ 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 ਬਿਲਕੁਲ, ਕਿ ਹਜੇ ਕੁਛ ਮਨ ਉਦਾਂ ਦਾ ਨਹੀਂ ਹੈ ਕਿ ਅਸੀਂ ਕੁਛ ਗਾਈਏ, ਕਿ ਹਜੇ ਉਹ ਸਦਮਾ ਜਿਹੜਾ ਆ ਸਾਡੇ ਲਈ ਇੱਕ ਤਾਜ਼ੀ ਸੱਟ ਕਹਿ ਲਓ। ਹਾਂਜੀ ਹਾਂਜੀ ਬਿਲਕੁਲ। ਪਰ ਮੈਂ ਆਪਣੇ ਵੱਲੋਂ ਇਹ ਸੋਚਿਆ ਕਿ ਨਹੀਂ, ਜੇ ਉਸਤਾਦ ਜੀ ਸਾਡੇ ਕੋਲ ਨਹੀਂ ਹੈਗੇ, ਸਰੀਰਕ ਤੌਰ ਤੇ ਸਾਡੇ ਕੋਲ ਨਹੀਂ ਹੈਗੇ, ਉਦਾਂ ਉਹਨਾਂ ਦੀ ਰੂਹ ਜਿਹੜੀ ਆ, ਉਹਨਾਂ ਦਾ ਜਿਹੜਾ ਆਸ਼ੀਰਵਾਦ ਆ, ਉਹ ਸਾਡੇ ਨਾਲ ਸਦਾ ਹੀ ਰਹਿਣਾ ਆ। ਤੇ ਉਹਨਾਂ ਦੇ ਆਸ਼ੀਰਵਾਦ ਸਦਕਾ ਮੈਂ ਸਭ ਤੋਂ ਪਹਿਲਾਂ ਹੁਣ ਦਰਸ਼ਕਾਂ ਦੇ ਰੂਬਰੂ
कि उस्ताद जी ने एक श्रद्धांजलि एक गीत राही देना चाहना है जेड़ा कि हाले मैं कल परसों ही हजे मैं डमी की थी है सोंग दी ते उदा म्यूजिक करने कर रहे ने करन प्रिंस जी ते जल्दी ही वो अपने म्यूजिक जेड़ा उदा होके तैयार हो जूगा ते वो दर्शकों के रूबरू उस सोंग नू करांगे ते उस तो बाद मेरे ख्याल नाल इसे 20 तरीक नू ਸ਼ਮੀਤ ਅਕੈਡਮੀ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਉਹ ਸ਼ਮੀਤ ਅਕੈਡਮੀ ਵੱਲੋਂ ਹੋ ਰਿਹਾ ਤੇ ਉਹਦੇ ਵਿੱਚ ਸ਼ਾਇਦ ਆਪਾਂ ਉਸ ਸੌਂਗ ਨੂੰ ਆਪਾਂ ਰਿਲੀਜ਼ ਕਰਾਂਗੇ ਤੇ ਉਸ ਤੋਂ ਬਾਅਦ ਮੈਂ ਆਪਣੀ ਗਾਇਕੀ ਦਾ ਜਿਹੜਾ ਸਫ਼ਰ ਹੈ ਜੋ ਮੈਂ ਉਹਨਾਂ ਤੋਂ ਸਿੱਖਿਆ ਲਈ ਹੈ ਜੋ ਉਹਨਾਂ ਨੇ ਮੈਨੂੰ ਸਿਖਾਇਆ ਮੈਂ ਉਸ ਨੂੰ ਲੈ ਕੇ ਅੱਗੇ ਚੱਲੂੰਗਾ ਜਿਵੇਂ ਕਿ ਉਹਨਾਂ ਦੀ ਹੋਂਦ ਦੇ ਵਿੱਚ ਵੀ ਮੇਰੇ ਬਹੁਤ ਸਾਰੇ ਗੀਤ ਰਿਕਾਰਡ ਹੋਏ ਨੇ ਜਿਵੇਂ ਲੁਧਿਆਣੇ ਦੀ ਸੈਰ ਡੁੱਬਦਾ ਪੰਜਾਬ ਪੱਗ ਨੂੰ ਦਾਗ ਸੱਸ ਨੂੰ ਇੱਦਾਂ ਦੇ ਚਾਰ ਪੰਜ ਗੀਤ ਹੋਰ ਮੇਰੇ ਜਿਹੜੇ ਰਿਕਾਰਡ ਹੋਏ ਨੇ ਮੈਂ ਇਸ ਲੜੀ ਨੂੰ ਖਤਮ ਨਹੀਂ ਕਰੂੰਗਾ ਮੈਂ ਇਸ ਸਫ਼ਰ ਨੂੰ ਜਾਰੀ ਰੱਖੂੰਗਾ ਮੈਂ ਆਪਣੇ ਉਸਤਾਦ ਜੀ ਦਾ ਨਾਮ ਲੋਕਾਂ ਦੇ ਦਿਲਾਂ 'ਤੇ ਸਦਾ ਹੀ ਜਿਉਂਦਾ ਰੱਖਣਾ ਚਾਹੁੰਦਾ ਬਿਲਕੁਲ ਜੀ ਬਿਲਕੁਲ ਹੁਣ ਤਾਂ ਜੀ ਉਹਨਾਂ ਦਾ ਨਾਮ ਉਹਨਾਂ ਦੇ ਗੀਤਾਂ 'ਤੇ ਉਹਨਾਂ ਦੇ ਸ਼ਾਗਿਰਦ ਜਿਹੜੇ ਉਹਨਾਂ ਨੂੰ ਉਹ ਆਸ਼ੀਰਵਾਦ ਦੇ ਕੇ ਗਏ ਆਪਣੀ ਗਾਇਕੀ ਰਾਹੀਂ ਉਹ ਦਿੰਦੇ ਰਹਿਣਗੇ ਸੋ ਬੜਾ ਵਧੀਆ ਲੱਗਿਆ ਗੱਲ ਕਰਕੇ ਤੁਹਾਡੇ ਨਾਲ ਦਿਲ ਦੀਆਂ ਗੱਲਾਂ ਕਰਕੇ ਸੋ ਬਹੁਤ ਬਹੁਤ ਮਿਹਰਬਾਨੀ ਜੀ ਸ਼ੁਕਰੀਆ ਨੂਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਸ ਨਿਮਾਣੇ ਜੀ ਨੂੰ ਮਾਣ ਬਖਸ਼ਿਆ ਕਿ ਤੁਸੀਂ ਆਪਣੇ ਕੋਲ ਬੁਲਾਇਆ ਤੇ ਬਹੁਤ ਸਾਰੀਆਂ ਆਪਾਂ ਗੱਲਾਂ ਵੀ ਕੀਤੀਆਂ ਆਪਣੇ ਬਾਰੇ ਵੀ ਕੀਤੀਆਂ ਉਸਤਾਦ ਜੀ ਬਾਰੇ ਵੀ ਕੀਤੀਆਂ ਸੋ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਤੇ ਪਰਮਾਤਮਾ ਕਰੇ ਮਹਿਫਲਾਂ ਸੱਜਦੀਆਂ ਰਹਿਣ ਮੇਲੇ ਲੱਗਦੇ ਰਹਿਣ ਆਪਾਂ ਫਿਰ ਲੋਕਾਂ ਦੇ ਰੂਬਰੂ ਇਸ ਤਰ੍ਹਾਂ ਨਵੀਆਂ ਨਵੀਆਂ ਕੁਛ ਗੱਲਾਂ ਲੈ ਕੇ ਰੂਬਰੂ ਹੁੰਦੇ ਰਹੀਏ ਤੇ ਮਿਲਦੇ ਆ ਕੋਈ ਗੱਲ ਨਹੀਂ ਨੂਰ ਸਾਹਿਬ ਫੇਰ ਜਲਦੀ ਬਿਲਕੁਲ ਜੀ ਬਿਲਕੁਲ ਕਹਿੰਦੇ ਕਿਸੇ ਸਿਆਣੇ ਨੇ ਕਿਹਾ ਜੀ ਕਹਿੰਦੇ ਗੱਲਾਂ ਤਾਂ ਬਹੁਤ ਨੇ ਪਰ ਕਹਿਣੀਆਂ ਨਹੀਂ ਬਿਲਕੁਲ ਜੀ ਗੱਲਾਂ ਤਾਂ ਬਹੁਤ ਨੇ ਪਰ ਕਹਿਣੀਆਂ ਨਹੀਂ ਕੁਝ ਖੱਟੀਆਂ ਨੇ ਤੇ ਕੁਝ ਮਿੱਠੀਆਂ ਨੇ ਕਿਸੇ ਨੇ ਸਹਿਣੀਆਂ ਨਹੀਂ ਕੁਝ ਅਜਿਹੀਆਂ ਵੀ ਗੱਲਾਂ ਨੇ ਜੋ ਅਸੀਂ ਸਾਡੇ ਦਿਲ ਦੇ ਵਿੱਚ ਹੀ ਨੇ ਦਿਲ ਦੇ ਰਾਜ ਨੇ ਉਹ ਸੋ ਅਗਰ ਤੁਸੀਂ ਵੀ ਇਸ ਚੈਨਲ ਦੇ ਨਵੇਂ ਹੋ ਤਾਂ ਇਸ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਸਾਨੂੰ ਵੀ ਹੌਸਲਾ ਮਿਲਦਾ ਰਹੇ ਅਸੀਂ ਅਜਿਹੀਆਂ ਸ਼ਖਸੀਅਤਾਂ ਨੂੰ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹੀਏ ਸੋ ਥੈਂਕ ਯੂ ਜੀ ਮੇਰੇ ਵੱਲੋਂ ਵੀ ਇੱਕ ਛੋਟੀ ਜਿਹੀ ਸਾਰਿਆਂ ਨੂੰ ਬੇਨਤੀ ਆ ਕਿ ਮੈਨੂੰ ਵੀ ਜਿੰਨੇ ਵੀ ਚੈਨਲ ਨੂੰ ਦੇਖ ਰਹੇ ਆ ਜਿੰਨੇ ਵੀ ਸਰੋਤੇ ਇਸ ਇਹਨਾਂ ਗੱਲਾਂ ਬਾਤਾਂ ਨੂੰ ਸੁਣ ਰਹੇ ਆ ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰੂੰਗਾ ਮੈਨੂੰ ਤੁਹਾਡਾ ਪਿਆਰ ਚਾਹੀਦਾ ਮੈਨੂੰ ਅੱਗੇ ਵਧਣ ਦੇ ਲਈ ਤੁਹਾਡਾ ਹੌਸਲਾ ਚਾਹੀਦਾ ਕਿ ਮੈਂ ਆਪਣੇ ਉਸਤਾਦ ਜੀ ਨੂੰ ਲੋਕਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਰੱਖ ਸਕਾਂ ਸੋ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜੀ